जस टीवी देख रहे हो तुसीं, मैं केपी सिंह टू द पॉइंट विच तुहाडा सब दा स्वागत करता है। भाजपा के विधायक अरुण नारंग नाल कुटमार हुई, उन्हां नाल बदसलूकी की थी कि उन्होंने कपड़े तक पाड़ दिते गए ते उस तो बाद पंजाब भाजपा तो लैके दिल्ली तक भाजपा में गुस्सा देखा जा रहा है। गवर्नर नाल मुलाकात की गई है, कैप्टन अमरिंदर सिंह पंजाब के मुख्यमंत्री उन्होंने अपील भी की गई, उन्होंने निशाने भी साधे जा रहे हैं। ये सब के विचाले परचे दर्ज कर ले गए हैं, कार्रवाई की जा रही है। किसानों ने भी मोर्चा खोल दिता है कि जिहड़े मुलजम नहीं है, गुनहगार नहीं है, उन्होंने निशाना बनाया जा रहा है। ये सारा कुछ हो रहा है, इस सब के विचाले शरारती अंसर है इस घटना को लैके बहुत कुछ कह रहे हैं, तो जिहड़े उन्होंने हमायती है इस घटना के उन्होंने भी सवाल चुकने लाजमी है। जे अज ना चुके तो पंजाब की भाईचारक सांझ लई इह लोग खतरा बन सकते हैं। ये सवाल सानू सारयां नू खड़ा करना पवेगा। जे सवाल अज असी ये नहीं पुछांगे फिर कल नू असी भी गुनहगार होवांगे, क्योंकि पंजाब की भाईचारक सांझ लई इह कांड की इस घटना की हमायत करना अपने आप में एक साजिश वांग है। असी वड्डा सवाल इक्को पुछांगे, मलोट कांड तो किस लई की सबक? इस चर्चा के इस डिबेट के असी वड्डा सवाल जिहड़ा पुछांगे, वड्डा सवाल वो तुहाडे अगे रख रहे हैं, तो इस सवाल से असी बहस करांगे। विधायक के कपड़े लाने की करतूत ने किहड़ी साजिश नूं बेपर्दा किया, इस सवाल से बहस करांगे। पैनल साडा मौजूद है, उन्होंने तुहाडा तारुफ करा रहे हैं, प्रोफेसर मनजीत सिंह पोलिटिकल एनालिस्ट ने, दीवानंत मरोड़ा बीजेपी के बुलारे ने, हरदीप सिंह किंगरा कांग्रेस के बुलारे आ, नील गर्ग आम आदमी पार्टी बुलारे, सारे मानां दा बहुत स्वागत करते हैं जी। हाँ जी, सब तो पहला सवाल दीवानंत मरोड़ा जी तुहानूं करना चाहूँगा। दीवानंत मरोड़ा जी, जाहिर जी गल है एक घटना की निंदा करनी बनती है, तुहाडी पार्टी बहुत गुस्से में है दीवानंत मरोड़ा जी। दीवानंत मरोड़ा जी, तुहाडी पार्टी ने हुण नैक्सट एक्शन की ऐलानिया? केपी सिंह जी, साडे विधायक की इज्जत जिहड़ी है वो तार तार नहीं हुई, बल्कि पंजाब सरकार की इज्जत जिहड़ी है, कैप्टन सरकार की इज्जत जिहड़ी है वो तार तार हुई है, क्योंकि पंजाब दे 3 करोड़ लोगों के सामने एक बड़ा वड्डा प्रश्न चिन्ह खड़ा हो गया है कि जिहड़ी सरकार अपने विधायक की सुरक्षा नहीं कर सकती, वो एक आम व्यक्ति की सुरक्षा किस तरह करे। तो ये जिहड़ी गल तुसी कही कि पार्टी का की एक्शन है, पार्टी जिहड़ी है कल गवर्नर नूं मिली है, पार्टी ने अपनी रिपोर्ट जिहड़ी है केंद्रीय हाईकमान नूं भी भेजी है, केंद्रीय हाईकमान 5 सीटां दे चुनावां दे विच जीती है, जो भी है वो अपने तौर पर केंद्रीय हाईकमान जिहड़ी है वो एक्शन लैगी। लेकिन जिहड़ी गल तुसी नाल केपी सिंह जी कही कि समाजिक भाईचारे ते खतरा पैदा हो गया, मैं तुहानूं जानकारी देना चाहना कि विधायक अरुण नारंग जिस वेले चुनाव जीते तो जिहड़े अंकड़े सामने आए, क्योंकि अबोहर दे विच उन्हां दी अरोड़ा बरादरी जिहड़ी है वह 50% तो उपर वोटर है, और जिन्होंने अरुण नारंग नूं जिताया, और मैं तुहाडी जानकारी ते दसना चाहना कि पूरे पंजाब दे विच जिहड़ी अरोड़ा बरादरी है वह 20% तो उपर वोटर है पंजाब दे विच, और कैप्टन साहब ये अपने आप नूं जिहड़ा एक कम्यूनिटी दे नाल जोड़ के देखते हैं, मैनू ये लगता कि कभी वह दलित लीडर कुटापा चढ़वाते हैं, कभी वह रोड़ा बरादरी के बंदे कुटापा चढ़ाते हैं, ये आने वाले समय दे विच बड़ा वड्डा कम्यूनिटी क्लैश होने का खतरा वा जो पंजाब दे विच नज़र आ रहा। दीवानंत मरोड़ा जी, दीवानंत मरोड़ा जी, असी सर इस वोटर ही क्यों नहीं मानते, असी रोड़ा बरादरी ते ये बरादरी असी क्यों जोड़ के देखते हैं? दीवानंत मरोड़ा जी, दसो मैनू नाम दसो ना ਤੁਸੀਂ ਸਿੰਧੂ ਬਾਰਡਰ ਤੇ ਤੁਹਾਡੀ ਮੈਂ ਜਾਣਕਾਰੀ ਦੱਸ ਰਿਹਾ, ਕੱਲ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਅਰੋੜਾ ਬਰਾਦਰੀ ਦੇ ਯੂਨਿਟ ਜਿਹੜੇ ਆ ਉਹ ਕੈਪਟਨ ਦੇ ਰਹੇ ਆ ਹਰ ਜ਼ਿਲ੍ਹਾ ਦੀ ਇਸ਼ੂ।
पूरे पंजाब दे विच बखेड़ा खड़ा हो जाए ना जो ये सिस्टम पंजाब सरकार बना रही है। दयानंद अरोड़ा जी ठीक ठीक है, दयानंद अरोड़ा जी तुसीं रोस परेड करो सर, रोस परेड करो सर, कोई दिक्कत नहीं सर। अरोड़ा बरादरी च केसधारी व्यक्ति भी है और सहजधारी व्यक्ति भी है। चलो ठीक है ठीक है, बड़े वे भुलेखे च ना रह। ठीक है हरदीप सिंह इंगरा सर, ये क्रिमिनल एंगल नाल इहनूं जोड़ के देखा जा रहा, जिस तरीके नाल तुहाडे ते इल्जाम ला रहे हैं कि तुसीं एक बरादरी नूं निशाना बना रहे हो, हरदीप सिंह इंगरा ये सीधा सीधा कह रहे सरकार का रोल है इहदे विच। हरदीप सिंह इंगरा तुसीं आपदे आप नूं बरी किवें करोगे? हरदीप सिंह इंगरा सब तो पहला तो के पी मेरे जिन्हें भी साथी अज डिबेट दे विच बैठे आ उन्होंने मैं एक बेनती करांगा कि इहो जे इशू दे उत्ते पोलीटिकल सोच तो उत्ते उठ के गल करो, ये पोलीटिकल मामला नहीं है। इस करके मैं सब तो पहला इस घटना की सख्त तो सख्त शब्दों के निंदा करता, मैं निंदा नहीं करता, मैं सिर्फ यह भी कहना कि यह एड्डी वड्डी बदतमीजी जी है वह जिन्हें भी की है उन्हें सजा मिलनी चाहिए है, उन्होंने दे शुड बी ब्रॉट टू जस्टिस। यू कैन नॉट डू दिस थिंग नॉट टू एन एम एल ए ईवन टू ए ऑर्डनरी परसन, एक आम आदमी नाल भी तुसी इस तरह का सलूक नहीं कर सकते जिस तरह का सलूक जोड़ा है वह नारंग साहब के होगा। इस करके इस घटना की जिन्हें भी सख्त तो सख्त शब्दों के निंदा अरोड़ा की जोड़ा भी इंसान इस पंजाब की धरती से रहा है वह उस इस घटना की निंदा करनी चाहिए है और असं इस घटना की निंदा करते हैं। हूँ अगला सवाल, ये एक डीजनरेशन सोसाइटी के जी सैट इन हो गई है वह एक नुमाइश है। केजरीवाल के उत्ते आ मेरे आम आदमी पार्टी के दोस्त बैठे है, दिल्ली के शाही सिटी गई सी उदो कि जुलूस निकलिया दिल्ली का लॉ एंड ऑर्डर केंद्र की सरकार को। इसे तरह कांग्रेस के एम एल ए कांग्रेस के मैंबर पार्लीमेंट को रफ अप किया गया एक दिल्ली ले जाने वाली सड़क के उत्ते किने कराया सी वह भी एक सोसाइटी के डीजनरेशन का हिस्सा सी। इसे तरह कई मंत्रियों के कपड़े पाके मैं चंबा के हरदीप सिंह इंगरा, हरदीप सिंह इंगरा आप इशू डाइवर्ट कर रहे हैं। नहीं नहीं हरदीप सिंह एक मिनट प्लीज सर, एक मिनट प्लीज सर, प्लीज सर, प्लीज किंगरा साहब, प्लीज किंगरा साहब, प्लीज किंगरा साहब, प्लीज ठीक है सर आप इशू नु डाइवर्ट ना करिए सर, एक मिनट हरदीप सिंह इंगरा, हरदीप सिंह इंगरा सर सुन लो ना सर, सुन लो सर, सुन लो सर, हरदीप सिंह इंगरा सर तुहाडी सरकार ते इल्जाम है सर, तुहाडी मिलीभुगत करके सब कुछ होया, तुसीं सर होर ही पासे लई जांदे हो। मैं तुहानू सरकार दे बिहाफ ते अज मैं कहण नु तैयार है पंजाब सरकार ने इस गल का सख्त नोटिस लिया और उन्होंने विरुद्ध कार्रवाई होगी और मैं उसके हक च कार्रवाई। ठीक नीलगर ठीक है सर, ठीक है सर, वापस आऊंगा सर, परसेंट है सर वापस। फिर अरोड़ा साहब एक पॉलिटिकल साजिश हो सकती है किसी को अरोड़ा अपराधी को आपके नाल लाउण दी, इह गल भी ना तुसीं पुटलाओ। चलो ठीक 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 है सर, ठीक ठीक है, इस घटना को कराने वाले और लोग हो सकते हैं जेडे अरोड़ा अपराधी को आपके नाल लाउणा चाहते हैं। ठीक ठीक है, ख्याल रखो अरोड़ा साहब, ठीक ठीक सामने लाओ कल्ला। ठीक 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 है नील गर्ग साहब, नील गर्ग साहब जिस तरीके नाल ये बरादरी नाल जोड़ा जा रहा है सर, मैं डिबेट इस एंगल तो शुरू नहीं की सी, ना मैं चाहना यहो जिहा एंगल पंजाब दे विच खड़ा होवे। नील गर्ग साहब आम आदमी पार्टी जिहड़ा इत्थे एक इनपुट दिता जा रहा है तुसीं उस नाल इतफाक रखदे हो? देखो केपी साहब जिहड़ा है बीजेपी का यह मतलब बीजेपी नूं सूट करता है कि हर एक चीज नूं जाने के जड़ा है धार्मिक रंगत दे के जाति बरादरिया की रंगत दे के इन्हां दी राजनीति का एक हिस्सा हैगा। और सब तो पहला तो यह जड़ा किसान अंदोलन है यह इस मुकाम तक जड़ा पहुंचा हैगा, सब तो वड्डी उहदी जिहड़ी ताकत है इसका शांतमई रहना हैगा और जिहड़ी यह घटना वापरी है यह नहीं वापरनी चाहीदी सी, इहदे नाल किते ना किते जिहड़ा हैगा किसान अंदोलन जां कोई काफी लंबे समय तो चल रहा दुनिया का सारे तो वड्डा अंदोलन और डीरेल हो सकता है मुद्दों तो अपने को भटक सकता है, पर सानू एक चीज होर समझनी चाहिए है जिहड़ी केंद्र सरकार हैगी है वो किस तरीके नाल थका देने वाली नीति के उत्ते चल के सबर का इम्तिहान भी लै रही है। तुसीं देखो आखिरी गलबात जिहड़ी सी 22 जनवरी नूं होई सी, अज सवा दो महीने हो गए है, यह कैसा लोकतंत्र है जो तो लखां लोग जिहड़े किसान जिहड़े हैगे दिल्ली दीआं बरूहां दे उत्ते धरना दे रहे ने आपणीआं मंगां दे हक दे विच और सरकार उहनां नाल गल करन नूं तैयार नहीं हैगी। नीलगर साहब, नीलगर साहब तुसीं इस सारी कुटमार की घटना नूं किसान संघर्ष नाल जोड़ के देख रहे हो? देखो यह जी कुटमार की घटना मैं फिर कह रहा माड़ी घटना नहीं होनी चाहिए थी सर, एक सर आ रहे, एक चीज होर देखोगे, एक चीज होर देखोगे जदों तो यह किसान अंदोलन
ਕਿਸ ਤਰ੍ਹਾਂ ਦੀ ਭੱਤੀ ਸ਼ਬਦਾਵਲੀ ਜਿਹੜੀ ਇਹ ਹੈਗੀ ਆ ਉਹ ਬੀਜੇਪੀ ਦੇ ਲੀਡਰ ਚਾਹੇ ਉਹ ਖੱਟੜ ਸਾਹਿਬ ਹੋਣ ਅਨਿਲ ਵਿਜ ਹੋਣ ਜੇਪੀ ਦਲਾਲ ਹੋਣ ਬਦੂਰੀਆ ਹੋਣ ਕੰਗਨਾ ਰਨੌਤ ਹੋਵੇ ਔਰ ਕਿਸ ਤਰੀਕੇ ਨਾਲ ਕਦੇ ਕਿਸਾਨਾਂ ਨੂੰ ਗਦਾਰ ਕਹਿੰਦੇ ਨੇ ਕਦੇ ਖਾਲਿਸਤਾਨੀ ਕਹਿੰਦੇ ਆ ਕਦੇ ਕਮਿਊਨਿਸਟ ਕਹਿੰਦੇ ਹੈਗੇ ਆ ਕਦੇ ਦਲਾਲ ਕਹਿੰਦੇ ਹੈਗੇ ਆ ਇਹਨਾਂ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈਗੀ ਹੈ ਕਿ ਇਸ ਅੰਦੋਲਨ ਨੂੰ ਪਟਕਾਇਆ ਜਾਵੇ ਔਰ ਪਟਕਾ ਕੇ ਜਿਹੜਾ ਹੈਗਾ ਇਸ ਨੂੰ ਡੀਰੇਲ ਕੀਤਾ ਜਾਵੇ ਇਹ ਇਹਨਾਂ ਨੂੰ ਸੂਟ ਕਰਦਾ ਹੈਗਾ ਸੋ ਮੈਂ ਇਹ ਸਮਝਦਾ ਹੈਗਾ ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡਾ ਰੋਲ ਜਿਹੜਾ ਹੈਗਾ ਉਹ ਬੀਜੇਪੀ ਦੇ ਲੀਡਰਾਂ ਦੁਆਰਾ ਦਿਨ ਪ੍ਰਤੀ ਦਿਨ ਵਰਤੀ ਜਾਣ ਵਾਲੀ ਜਿਹੜੀ ਸ਼ਬਦਾਵਲੀ ਹੈਗੀ ਹੈ ਉਹ ਵੀ ਇਹਦੇ ਵਿੱਚ ਹਿੱਸਾ ਪਾ ਰਹੀ ਹੈ ਅਤੇ ਤੇਲ ਦਾ ਕੰਮ ਕਰ ਰਹੀ ਹੈ ਠੀਕ ਠੀਕ ਹੈ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਬ੍ਰੇਕ ਤੋਂ ਵਾਪਸ ਆ ਕੇ ਫਿਰ ਇਹ ਸਵਾਲ ਹੋਣਗੇ ਜ਼ਰੂਰ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਸ 'ਤੇ ਸਵਾਲੀਆ ਨਿਸ਼ਾਨ ਤਾਂ ਨਹੀਂ ਇਹ ਘਟਨਾ ਲਗਾ ਰਹੀ ਜਾਂ ਇਸ ਦੇ ਪਿੱਛੇ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਹੈਗੇ ਉਹ ਵੀ ਬੇਨਕਾਬ ਹੋਣੇ ਚਾਹੀਦੇ ਆ ਜੇ ਇਹੋ ਜਿਹੀ ਡਿਬੇਟ ਤੁਸੀਂ ਨਹੀਂ ਛੇੜੋਗੇ ਇਸ ਦੀ ਗੱਲ ਨਹੀਂ ਕਰੋਗੇ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਦੋਂ ਤੁਹਾਡੀ ਭਾਈਚਾਰਕ ਸਾਂਝ ਵਿੱਚ ਫੁੱਟ ਪਾ ਦਿੱਤੀ ਜਾਵੇਗੀ ਇਸ ਲਈ ਅਲਰਟ ਰਹੋ ਸਿਆਸਤ ਨੂੰ ਵੀ ਸਮਝੋ ਅਤੇ ਸਾਜਿਸ਼ ਘਾੜਿਆਂ ਨੂੰ ਵੀ ਸਮਝੋ ਜੇ ਸਮਝੋਗੇ ਨਹੀਂ ਤਾਂ ਸਬਕ ਸਿੱਖੋਗੇ ਨਹੀਂ ਅਤੇ ਵਾਪਸ ਆ ਕੇ ਇਹ ਸਵਾਲ ਹੋਣਗੇ ਜ਼ਰੂਰ ਵਿਧਾਇਕ ਦੇ ਕੱਪੜੇ ਲਾਉਣ ਦੀ ਕਰਤੂਤ ਨੇ ਕਿਹੜੀ ਸਾਜਿਸ਼ ਨੂੰ ਬੇਪਰਦਾ ਕੀਤਾ ਹਾਂਜੀ ਦਵਾਨਮ ਦਰੋੜਾ ਜੀ ਕੀ ਕਹਿਣਾ ਚਾਹ ਰਹੇ ਤੁਸੀਂ ਇਸ ਤਰ੍ਹਾਂ ਸੀ ਜੀ ਜਿਹੜੀ ਗੱਲ ਕਿੰਗਰਾ ਸਾਹਿਬ ਨੇ ਕਹੀ ਕਿੰਗਰਾ ਸਾਹਿਬ ਲਗਾ ਕਿ ਇਹ ਕਿਸਾਨਾਂ ਨੇ ਹਰਜੋਤ ਕਮਲ ਦਾ ਵੀ ਇਹਨਾਂ ਦੇ ਵਿਧਾਇਕ ਜਿਹੜੇ ਆ ਉਹਨਾਂ ਦਾ ਵੀ ਖਰਾਬ ਕੀਤਾ ਸੀ ਔਰ ਨੀਲ ਗਰਗ ਜੀ ਭੁੱਲ ਗਏ ਇਹ ਸਾਈ ਜਿਹੜੀ ਆ ਦਿੱਲੀ ਦੇ ਉੱਪਰ ਦਿੱਲੀ ਦੇ ਵਿੱਚ ਨਹੀਂ ਪਈ ਸੀ ਕੇਜਰੀਵਾਲ ਦੇ ਪੰਜਾਬ ਦੇ ਵਿੱਚ ਵੀ ਪਈ ਸੀ ਔਰ ਥੱਪੜ ਜਿਹੜੇ ਆ ਪੰਜਾਬ ਦੇ ਵਿੱਚ ਵੀ ਪਏ ਦਵਾਨੰਦ ਅਰੋੜਾ ਜੀ ਦਵਾਨੰਦ ਅਰੋੜਾ ਜੀ ਦਵਾਨੰਦ ਅਰੋੜਾ ਜੀ ਤੁਸੀਂ ਕਾਂਗਰਸ ਦੇ ਐਮਐਲਏ ਜ਼ਿਕਰ ਕਰ ਲਿਆ ਇੱਕ ਪਾਸੇ ਤੁਹਾਡੇ ਐਮਐਲਏ ਦੇ ਨਾਲ ਇਹ ਘਟਨਾ ਵਾਪਰਦੀ ਹੈ ਦਵਾਨੰਦ ਅਰੋੜਾ ਜੀ ਜਿਹੜੇ ਬੀਜੇਪੀ ਦਾ ਵਿਧਾਇਕ ਆ ਉਹਦੇ ਪਿੱਛੇ ਤਾਂ ਕਾਂਗਰਸ ਹੈ ਸਰ ਜਿਹੜਾ ਕਾਂਗਰਸ ਦਾ ਵਿਧਾਇਕ ਉਹਦੇ ਪਿੱਛੇ ਕੌਣ ਹੈ ਦੇਖੋ ਇਹ ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਕਿਉਂਕਿ ਕਿਸਾਨਾਂ ਨੇ ਤਾਂ ਕਹਿਤਾ ਕਿਸਾਨ ਜਥੇਬੰਦੀਆਂ ਨੇ ਕਹਿਤਾ ਕਿ ਸਾਡੇ ਬੰਦੇ ਨਹੀਂ ਹੈਗੇ ਮੈਂ ਕਿੰਗਰਾ ਸਾਹਿਬ ਨੂੰ ਦੱਸਣਾ ਚਾਹੁੰਦਾ ਵਾਂ ਕਿ ਸ਼ਰਾਰਤੀ ਅਨਸਰ ਹੈ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹਦੀ CID ਜਿਹੜੀ ਹੈ ਉਹ ਇਨਫੋਰਮ ਕਰਦੀ ਹੈ ਕਿਸਾਨ ਯੂਨੀਅਨਸ ਨੂੰ ਕਿ ਲਓ ਜੀ ਇਹ ਇੱਥੇ ਫਲਾਣਾ ਬੀਜੇਪੀ ਦਾ ਬੰਦਾ ਆ ਰਿਹਾ ਉਹਨੂੰ ਡਿਸਟਰਬ ਕਿੱਦਾਂ ਕਰਨਾ ਉਹਦੀ ਪ੍ਰੈਸ ਕਾਨਫਰੰਸ ਨੂੰ ਡਿਸਟਰਬ ਕਿੱਦਾਂ ਕਰਨਾ ਤੁਸੀਂ ਦੇਖੋ ਕਿ 10 ਮਿੰਟਾਂ ਦੇ ਵਿੱਚ 250 ਬੰਦੇ ਪਹੁੰਚ ਗਏ ਉਹ ਪ੍ਰੀ ਪਲਾਨਿੰਗ ਤੋਂ ਬਿਨਾਂ ਕਿੱਦਾਂ ਪਹੁੰਚ ਸਕਦੇ ਦਵਾਨੰਦ ਅਰੋੜਾ ਜੀ ਦਵਾਨੰਦ ਅਰੋੜਾ ਜੀ ਦਵਾਨੰਦ ਅਰੋੜਾ ਜੀ ਇਹ ਕਿਸਾਨ ਸੀਗੇ ਜਿਨ੍ਹਾਂ ਨੇ ਬੀਜੇਪੀ ਵਿਧਾਇਕ ਨਾਲ ਇਹ ਸਭ ਕੁਝ ਕੀਤਾ ਇਹ ਕਾਂਗਰਸ ਦੇ ਗੁੰਡੇ ਹੈਗੇ ਸੀ ਜੀ ਅੱਛਾ ਇਹ ਕਾਂਗਰਸ ਦੇ ਗੁੰਡੇ ਸੀ ਤੇ ਕਾਂਗਰਸ ਤੇ ਇਹ ਜਿਹੜਾ ਕਾਂਗਰਸ ਦਾ ਐਮਐਲਏ ਜੋ ਕਾਂਗਰਸ ਦੇ ਐਮਐਲਏ ਦਾ ਵਿਰੋਧ ਹੋਇਆ ਉਹਦੇ ਪਿੱਛੇ ਕੌਣ ਹੈ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮੋਟਿਵ ਹੈਗਾ ਸੀ ਕਾਂਗਰਸ ਸਰਕਾਰ ਦੀਆਂ 85% ਜਿਹੜੀ ਕੈਪਟਨ ਨੇ ਕਿਹਾ ਅਸੀਂ ਪਾਸ ਹੈਗੇ ਆ ਉਹ ਸਾਡੇ ਜਿਹੜੇ ਵਿਧਾਇਕ ਆ ਅਰੁਣ ਨਾਰੰਗ ਜੀ ਉਹ 85% ਫੇਲਰ ਜਿਹੜਾ ਵਾ ਉਹ ਕਾਂਗਰਸ ਸਰਕਾਰ ਦਾ ਦੱਸਣ ਗਿਆ ਸੀ ਉਹਦੀ ਪ੍ਰੈਸ ਕਾਨਫਰੰਸ ਕਰਨ ਗਿਆ ਸੀ ਠੀਕ ਠੀਕ ਪ੍ਰਸਮਜੀਤ ਸਿੰਘ ਪ੍ਰਸਮਜੀਤ ਸਿੰਘ ਇੱਕ ਚੀਜ਼ ਮੈਨੂੰ ਸਮਝ ਨਹੀਂ ਆ ਰਹੀਗੀ ਇੱਕ ਪਾਸੇ ਤਾਂ ਇਹ ਸਿਆਸਤ ਇਸ ਸਾਰੇ ਘਟਨਾ ਨੂੰ ਕਿਸਾਨ ਸੰਘਰਸ਼ ਨਾਲ ਜੋੜਦੀ ਹੈ ਇੱਕ ਪਾਸੇ ਸਿਆਸਤ ਇਸ ਨੂੰ ਇਸ ਤਰੀਕੇ ਨਾਲ ਜੋੜਦੀ ਹੈ ਕਿ ਸਰਕਾਰ ਨੇ ਸਭ ਕੁਛ ਕਰਾਇਆ ਜਿਸ ਤਰੀਕੇ ਨਾਲ ਦਵਾਨੰਦ ਅਰੋੜਾ ਜੀ ਨੇ ਕਿਹਾ ਕਿ CID ਆ ਜਿਹੜੀ ਦਿੱਤੀ ਜਾਂਦੀ ਹੈ ਅਤੇ ਉਹ CID ਤੋਂ ਬਾਅਦ ਪ੍ਰੈਸ ਕਾਨਫਰੰਸ ਬਾਰੇ ਪਤਾ ਲੱਗਦਾ ਫਿਰ ਉੱਥੇ ਲੋਕ ਇਕੱਠੇ ਹੋ ਜਾਂਦੇ ਪ੍ਰਸਮਜੀਤ ਸਿੰਘ ਸਰ ਇਸ ਨੂੰ ਕਿਸ ਸੰਦਰਭ ਵਿੱਚ ਸਮਝਿਆ ਜਾਵੇ ਇਹ ਸਾਰੀ ਘਟਨਾਕ੍ਰਮ ਕਾਫੀ ਕੰਪਲੈਕਸ ਆ ਪਹਿਲੀ ਗੱਲ ਤੇ ਹੈ ਕਿ ਮੈਂ ਵੀ ਬਾਕੀ ਸਾਰਿਆਂ ਦੇ ਨਾਲ ਮਿਲ ਕੇ ਇਹ ਗੱਲ ਦੀ ਪਰਸਨਾ ਕਰਦਾ ਕੱਲ ਵੀ ਬਹੁਤ ਮੀਡੀਆ ਨੇ ਪੁੱਛਿਆ ਤੇ ਵਾਰ-ਵਾਰ ਇਹੋ ਗੱਲ ਕਹੀ ਗਈ ਮੇਰੇ ਵੱਲੋਂ ਕਿ ਇਹ ਕੋਈ ਵੀ ਤਰੀਕਾ ਨਹੀਂ ਹੈ ਪ੍ਰੋਟੈਸਟ ਕਰਨ ਦਾ ਇਹ ਕੱਪੜੇ ਦੂਜੇ ਪਾਸੇ ਸਮਝਣ ਦੀ ਲੋੜ ਆ ਕਿ ਇੱਕ MLA ਦੇ ਨਹੀਂ ਹੈ ਇਹ ਪੂਰੀ ਸਾਡੀ ਰਾਜਨੀਤਿਕ ਜਮਾਤ ਦੇ ਕੱਪੜੇ ਉਤਰੇ ਆ ਲੋਕੀ ਇੰਨੇ ਅਸੰਤੋਸ਼ ਤੇ ਆਕਰੋਸ਼ ਦੇ ਵਿੱਚ ਹੈਗੇ ਕੱਲ੍ਹ ਸਾਡਾ ਇੱਕ ਇਕੱਠ ਸੀਗਾ ਕਿਰਤੀ ਕਿਸਾਨ ਮਹਾਂਪੰਚਾਇਤ ਲੁਧਿਆਣੇ 'ਚ ਉੱਥੇ ਬਹੁਤ ਸਾਰੀ ਪੁਲਿਸ ਆਈ ਸੀ ਕੁਝ ਪੁਲਿਸ ਵਾਲੇ ਬੰਦੇ ਪਛਾਣ ਕੇ ਮੇਰੇ ਕੋਲ ਆਏ ਮੈਂ ਹੈਰਾਨ ਰਹਿ ਗਿਆ ਜਦੋਂ ਇਹ ਗੱਲ ਚੱਲੀ ਕਿ ਆਹ ਮਲੋਟ 'ਚ ਕੀ ਹੋਇਆ ਉਹ ਕਹਿੰਦੇ ਠੀਕ ਹੀ ਹੋਇਆ ਜਾਣੀ ਇਹ ਆਕਰੋਸ਼ ਜਿਹੜਾ ਸਾਡੀ ਸਿਵਲ ਸੁਸਾਇਟੀ 'ਚ ਇਸ ਵੇਲੇ ਫੈਲਿਆ ਇਹਦਾ ਸਿੱਧਾ ਅਸਰ ਪੁਲਿਸ ਵਿੱਚ ਜਾ ਰਿਹਾ ਇਹਦਾ ਸਿੱਧਾ ਅਸਰ ਆਰਮੀ 'ਚ ਜਾ ਰਿਹਾ ਆਪਾਂ ਕਿਉਂ ਨਹੀਂ ਸਮਝਦੇ ਇਹਨਾਂ ਗੱਲਾਂ ਨੂੰ ਇੱਕ ਤੇ ਛੋਟੀ ਗੱਲ ਆ ਕਿਤੇ ਥੋੜੇ ਲੋਕ ਇਨਵੋਲਵਡ ਇਹਦੇ 'ਚ ਹੈਗੇ ਆ ਅਸੀਂ ਆਪਣੇ ਇਸ ਗੱਲ ਦੀ ਟੋਟਲ ਸੀਰੀਅਸਨੈਸ ਨੂੰ ਸਮਝ ਕੇ ਆਪਾਂ ਇਹਦਾ ਕੋਈ ਅੱਗੇ ਕਦਮ ਵਧਾਈਏ ਨਹੀਂ ਤੇ ਸਾਰਿਆਂ ਦੇ ਹੱਥੋਂ ਇਹ ਗੇਮ ਜਾਊਗੀ ਖਾਸ ਕਰ ਜਿਹੜੀ ਰਾਜਨੀਤਿਕ ਜਮਾਤ ਆ ਪਛਤਾਉਂਦੀ ਰਹਿ ਜੂਗੀ ਉਹਨਾਂ ਦੇ ਮਨ ਵਿੱਚ ਕੀ ਆ ਕਿ ਲੋਕਾਂ ਨੂੰ ਪਾੜ ਕੇ
लालच दे के जां इधर उधर पत्या के धमका के ईडी पिछे ला के भावे वह सेंटर की सरकार हो भावे दूजिया सरकार हो इंज ही वोटा लेंदे रहेंगे तो इंज ही राज करते रहेंगे एक नहीं तो दूजा जो कोई भी आ जाए तो पोलीटिकल बंद काम होंगे ही रेंगे ये जरा एटीट्यूड आ उसके विरुद्ध लोगों दिड़िया बागी सुरा आ उसू सिर्फ ये कह देना कि ये जी कांग्रेस की साजिश आ पहला किसान अंदोलन कहें रहे कि ये जी चीन तो पाकिस्तान का हाथ है ये पिछे माओवादी है ये खालिस्तानी है ये लेबलों कली गल नहीं बननी यद मतलब असी कितना कितने धरातल से जो लोगों का आक्रोश से असंतोष हैगा उसनू मनन लई तैयार ही नहीं हैगे पोलिटिकल पार्टियां प्रोग्राम ना करन पोस्टपोन कर दे प्रोग्राम बंद कर दे ना पोलिटिकल पार्टियां गल करन हुण तुसी इहदे च भी इहदे च भी देखो कि एकदम अरोड़ा बरादरी आ गई एकदम उन्होंने गलतों का भी ना लै दिता अरोड़ा साहब इतने लोगों को पाड़न लई बैठे हैं कि जोड़न लई बैठे हैं इस गल तो लोग बड़े परेशान है इस तरह ना करो तुसी सारी जगह जाके सारे देश में ये काम कर रहे हैं और इतने आर एस एस लगातार गलतों च जाके कह रही ताड़ा चीफ मिनिस्टर बनावांगे तुसी अगे आओ तुसी इन्हां दे नालों अलग हो ताड़ा इतने की है ये काम नहीं करने चाहिए दूसरी गल जिहड़ा ताड़ा सवाल है कि हुण करना की चाहिए मेरा तो ख्याल है देखो इस गल का हुण भी मैं मीटिंग मेरी लीडर दे नाल हो रही थी इत्थे बैठण तो पहला सरकार नू अपना प्रपोजल ते कोई दिओ तुसी तुहाडा रिवाइज प्रपोजल की आ तुसी कहिंदे किसानां नू किसानां ने की आ उह ते इक विक्टिम हैगे आ उह ते तुहाडे गल दे उत्थे प्रोटेस्ट विच बैठे आ इसलिए असली मुद्दियां ते आउणा चाहीदा इस तरीके दे नाल तुसी सारीआं गल्लां नू आई गई हां दवानन करोड़ा जी हां जी बोलो बोलो दवान जी ता केपी सिंह जी मेरा ख्याल मैनू लगदा प्रोफेसर मनजीत सिंह जी भुल गया है हरसिमरत कौर दा वीडियो है डोमेन ते जड़ा उन्हें उस वीडियो दे विच किया वै कि मोदी तू भुल गया एक कौम इदां दी हैगी है जिन्हें इंदिरा गांधी नूं नहीं बख्शिया तो केड़ी कौम दी गल कर रही है इहदा मतलब तुसी सिखी ए अंदोलन किसान अंदोलन तुसी जट्टां नाल मिला रहे हो तुसी किसान अंदोलन सिखां दे नाल मिला रहे हो ताडे भाई वाले आ उदाहरण है पर मैनू तुसी मेरे कान खोल के अरोड़ा साहब यह कह के 20% अरोड़ा बरादरी है जे 20% अरोड़ा बरादरी है तो तुसी मैनू भी अरोड़िया दे नाल ही गिण लो पॉइंट क्योंकि मैं इस इंसीडेंट तो भी बहुत औखा गा मैनू भी शर्म आउंदी है इस इंसीडेंट दे उत्ते समझ आ गई सुन लो मैनू गल एक मिनट सर दीवान जी इदां ना करो प्लीज सर दीवान जी इदां ना करो प्लीज आप बोलो हरजीत सिंह एक मिनट दीवान जी इदां ना करो प्लीज सर दीवान जी इदां ना करो आप बहुत संजीदगी नाल डिबेट चलाउणी सर इदां ना करो प्लीज सर प्लीज थोड़ा सा मेनू गल कर लेण दियो हां बोलो किंगरा साहब बोलो बोलो मेनू गल कर लेण दियो बोलो बोलो सर किंगरा साहब तुसीं उधरों परमिशन को लई आने हो मैं कह रहा तुहानूं बोलो ये हुण जिहड़ी हुण 20% दी इन्हां ने गल कीती है मैं इस घटना की निंदा करदा ते मैं अरोड़ा बरादरी दे नाल आ मैनू भी अरोड़ा ही गिण लो किंगरा छड्ड के समाज की गल करते पे हो समाज के जिम्मेदारी क्यों भजदी पई है सरकार की गल क्यों नहीं करते पे
केपी मैं दस रहा सरकार की जिम्मेवारी यह साजिश भी हो सकती है करोड़ा बरादरी नूं पंजाब दे विच इक पासे सर सरकार नूं साजिश दा नहीं पता सरकार नूं साजिश दा नहीं पता हो सकती है ਮੈਨੂੰ ਹੁਣ ਖਿਆਲ ਆਇਆ ਵੀ ਇਹ ਸਾਜਿਸ਼ ਵੀ ਹੋ ਸਕਦੀ ਹੈ ਸਰ ਸਰਕਾਰ ਨੂੰ ਸਾਜਿਸ਼ ਦਾ ਪਤਾ ਨਹੀਂ ਲੱਗਿਆ ਜੇ ਸਾਜਿਸ਼ ਹੋ ਸਕਦੀ ਹੈ ਤਾਂ ਸਰਕਾਰ ਨੂੰ ਪਤਾ ਨਹੀਂ ਲੱਗਾ ਸਾਜਿਸ਼ ਦਾ ਮੈਨੀਪੂਲੇਸ਼ਨ ਇਸ ਵੇਲੇ ਪੋਲੀਟੀਕਲ ਮੈਨੀਪੂਲੇਸ਼ਨ ਜਿੰਨੀ ਬੀਜੇਪੀ ਕਰ ਸਕਦੀ ਹੈ ਕੋਈ ਨਹੀਂ ਕਰ ਸਕਦਾ ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ ਸਰ ਇੱਕ ਛੋਟਾ ਬ੍ਰੇਕ ਲੈ ਲਵਾਂ ਸਰ ਇੱਕ ਛੋਟਾ ਬ੍ਰੇਕ ਲੈ ਲਵਾਂ ਵਾਪਸ ਆ ਰਿਹਾ ਸਰ ਵਾਪਸ ਆ ਰਿਹਾ ਵਾਪਸ ਆ ਰਿਹਾ ਵਾਪਸ ਆ ਰਿਹਾ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆ ਰਿਹਾ ਬੇਟਾ ਸਵਾਲ ਸੀਏ ਪੁੱਛ ਰਿਹਾ ਵਿਧਾਇਕ ਦੇ ਕੱਪੜੇ ਲਾਉਣ ਦੀ ਕਰਤੂਤ ਨੇ ਕਿਹੜੀ ਸਾਜਿਸ਼ ਨੂੰ ਬੇਪਰਦਾ ਕੀਤਾ ਨੀਰਗਰ ਸਾਹਿਬ हरदीप सिंह इंगरा बार बार ये गल कह रहे हैं कि यह कोई साजिश भी हो सकती है जो साजिश हो सकती है सरकार को कदों पता लगना चाहिए सीगा सवाल भी है नीलगर साहब एक एक हरदीप सिंह इंगरा ने यह गल कही है बीजेपी मैनुपलेशन करती है नीलगर किहड़े आर्गूमेंट ना खड़े हो तुसी केपी जी साजिश तो लगातार हो ही रही है हिंदुस्तान के लोगों हर तबके व्यापारियों भी साजिश हो रही है किसानों भी साजिश हो रही है मुलाजमान भी साजिश हो रही है और एक कारपोरेट पक्षी जो सरकार आई और सिर्फ तो सिर्फ छे या सत जे कारपोरेट ने सिर्फ उन्होंने बारे सोच रही हैगी है अच जो असं अज इस घटना की सारे जने एक मत हो के सारे निंदा कर रहे हैं कि यह घटना नहीं वापरनी चाहिए थी क्योंकि साढ़े समाज के कोई भी इस घटना यानी कि एप्रीशिएट नहीं कर सकता नाल सानू यह भी नहीं भुलना चाहिए कि 300 किसानों की डैथ जी है शहीदियां जिहड़ियां हैगियां ना इसे अंदोलन के दरम्यान हुई है अज इस अंदोलन के सिर्फ पंजाब का किसान नहीं है अज इस हरियाणे का किसान है यूपी का किसान है उत्तराखंड का किसान है वैस्ट बंगाल का किसान है कर्नाटका का किसान है महाराष्ट्र का किसान है और असं भुल जाते हैं जो तमिलनाडु के साथ किसान साथी जी जंतर मंत्र भी आके धरना देंदे अपने मरे हुए साथियों ने खोपड़िया गलों के पा के तो उदो कोई है जी बीजेपी की सरकार उन्होंने गल सुन नहीं गई असं भुल जाने जो महाराष्ट्र के भी किसानों ने जानी कि विधानसभा घेरी से उदो किस तरीके ने हाल किया असं भुल जाने मध्य प्रदेश में भी जो पिछली जी शिवराज चौहान की सरकार थी उस तरीके किस तरीके गोलियां वराइया से इसे सरकार ने तशद्द से सरकार लगातार कर रही है तरोड़ा जी सीधा सवाल है 300 किसानों की जान गई बीजेपी की आवाज नहीं निकलती उस मुद्दे से जो बीजेपी से आन पी तो उदो बीजेपी रोला पान लग पी ये विरोधी कह रहे थोड़े जवान परोड़ा जी ये अनिल गर्ग जी ने तुसी बिठाया चैनल से ये मध्य प्रदेश की गल करेंगे जिथे इन्हों की पार्टी का नाम निशान नहीं पार्टी का नाम निशान का मसला नहीं एक मिनट नीलगर साहब एक मिनट प्लीज नीलगर साहब एक मिनट दवान परोड़ा जी सर एक मिनट सर दवान परोड़ा जी सर एक मिनट सर सुन लो सर सुन लो दवान परोड़ा जी सुन लो सर जिते इन्हां दी पार्टी नहीं उत्थों दी गल करनगे किसान जे कोई गल करनगे तां सियासत होगी सर तुसीं किसे दा स्टैंड करो सर मंदसौर दे विच जिहड़े उत्थे किसान मरे सी सर तो उन्हां नहीं हंझू वहा सके हो तुसीं सर किधर चले गए ताहिर हुसैन वाल सर मैं ताहिर हुसैन तो की रहना सर अजी डिबेट विच जान गई बीजेपी की आवाज निकली हुण बीजेपी ते आन पई ते हुण बीजेपी रोला पाउण लग पई है ये कह रहे हैं सारे लोग सरकार ने स्पष्ट किया है कानून रद्द नहीं होने उन्दे च जो तुसीं संशोधन कराने आ करवा लो इस वेले इन्ना वधिया मौका किसान जथेबंदियां दे कोल टेबल ते बैठ के गलबात सुखाले ढंग दे नाल हो सकदी है ठीक दान तरोड़ा जी एक सवाल होर लै लो सर मैं प्रसमजीत सिंह आ रहा तुहाडे कोले की तुसीं अपने प्रोग्राम पोस्टपोन करन बारे सोच रहे हो भी पंजाब दे च प्रोग्राम पोस्टपोन करने चाहिए पार्टी नूं जिवें हरियाणा बीजेपी विच वी कुछ इहो जिहे फैसले लए गए सीगे केपी सिंह जी मेरी गल सुन लो ये बड़ी वड्डी चुनौती है बीजेपी लई और ये फोर तेज होणगे पंजाब विच प्रोग्राम जिहड़े है जिहड़ा भी पॉलिटिकली बीजेपी नूं इंटरप्ट इहना मतलब बीजेपी सारे नालों वड्डी ताकत है पंजाब दे विच जिहड़ा इहनूं रोकिया जा रिहा सारीआं पार्टीआं वास्ते ठीक है हाँ प्रसमजीत सिंह सर मैनूं ना ये डिबेट दे विचों ये समझ नहीं आ रहा जिहड़ा इशू मैं समझना चाह रहा ये लोग निंदा कर रहे हैं एमएलए दी कुटमार दी जां दा वोट बैंक पक्का कर रहे हैं वोट बैंक पक्का कर रहे हैं तुरंत उसनू
ਰਾਜਨੀਤਿਕ ਰੰਗਤ ਦਿੱਤੀ ਜਾ ਰਹੀ ਹੈ ਅਰੋੜਾ ਬਰਾਦਰੀ ਦਾ ਨਾਂ ਲੈ ਕੇ ਕਾਂਗਰਸ ਦਾ ਨਾਂ ਲੈ ਕੇ ਔਰ ਇਸੇ ਤਰੀਕੇ ਨਾਲ ਕਿੰਗਰਾ ਸਾਹਿਬ ਆਪਣੀ ਸਰਕਾਰ ਦਾ ਕੁਛ ਦੱਸਣ ਦੀ ਬਜਾਏ ਕਿ ਉੱਥੇ ਜਿਹੜੇ ਉਹਨਾਂ ਨੇ ਦੋਸ਼ ਲਾਏ ਆ ਦੀਵਾਨ ਅਮਿਤ ਅਰੋੜਾ ਨੇ ਕਿ ਕਿੱਥੋਂ ਉਹਨਾਂ ਨੂੰ ਇੰਟੈਲੀਜੈਂਸ ਪਹੁੰਚ ਗਈ ਕਿੱਥੋਂ ਖਬਰ ਪਹੁੰਚ ਗਈ ਇਹ ਪੁਲਿਸ ਨੇ ਦਿੱਤੀ ਹੈ ਜਾਂ ਇੰਟੈਲੀਜੈਂਸ ਨੇ ਦਿੱਤੀ ਹੈ ਕਿ ਤੁਰੰਤ ਉੱਥੇ ਉਹ ਬੰਦੇ ਇਕੱਠੇ ਹੋ ਗਏ ਹੋ ਸਕਦਾ ਮੈਂ ਖੁਦ ਕਹਿੰਦਾ ਕਿ ਪੁਲਿਸ ਨੇ ਦਿੱਤੀ ਹੋ ਸਕਦੀ ਹੈ ਜੋ ਮੈਂ ਹਾਲਾਤ ਦੇਖ ਰਿਹਾ ਕੱਲ੍ਹ ਦੀ ਮੈਂ ਗੱਲ ਕੋਟ ਕੀਤੀ ਹੈ ਪਰ ਸਵਾਲ ਇਹ ਹੈ ਕਿ ਤੁਸੀਂ ਉਹ ਬੰਦਿਆਂ ਨੂੰ ਅਜੇ ਤੱਕ ਕਿਉਂ ਨਹੀਂ ਫੜਿਆ ਉਹ ਬੰਦੇ ਤੇ ਵੀਡੀਓ ਦੇ ਵਿੱਚ ਹੈਗੇ ਆ ਉਹ ਪਤਾ ਲੱਗਣਾ ਚਾਹੀਦਾ ਉਹ ਕਾਂਗਰਸ ਦੇ ਸਰ ਉੱਥੇ ਧਰਨੇ ਲੱਗਦੇ ਪਏ ਪ੍ਰਸਮਜੀਤ ਸਿੰਘ ਉੱਥੇ ਧਰਨੇ ਲੱਗਦੇ ਪਏ ਆ ਕਹਿੰਦੇ ਜਿਹੜੇ ਬੇਕਸੂਰ ਹੈ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ ਪ੍ਰਸਮਜੀਤ ਸਿੰਘ ਇਹੀ ਤੇ ਗੱਲ ਆ ਇਹ ਪਹਿਲੀ ਵਾਰੀ ਨਹੀਂ ਹੋਇਆ ਪਹਿਲਾਂ ਵੀ ਜਦੋਂ ਅਸ਼ਵਨੀ ਸ਼ਰਮਾ ਦੇ ਮਕੇਰੀਆਂ ਤੇ ਹੋਇਆ ਸੀਗਾ ਉਹਦੇ ਵੀ ਬੰਦਿਆਂ ਦਾ ਪਤਾ ਲੱਗ ਜਾਣਾ ਚਾਹੀਦਾ ਇਸ ਕਰਕੇ ਇਹ ਗੱਲ ਤੇ ਰੁਕਣੀ ਚਾਹੀਦੀ ਆ ਕੋਈ ਵੀ ਕਿਸਾਨ ਜਥੇਬੰਦੀ ਵਾਇਲੈਂਸ ਦੇ ਹੱਕ ਵਿੱਚ ਨਹੀਂ ਹੈ ਅੱਜ ਤੱਕ ਉਹਨਾਂ ਨੇ ਨਾ ਕਦੀ ਇਸ ਗੱਲ ਦੀ ਪ੍ਰੋੜਤਾ ਕੀਤੀ ਨਾ ਵਾਇਲੈਂਸ ਕਦੀ ਹੋਣ ਦਿੱਤੀ ਜਿੱਥੇ ਉਹਨਾਂ ਦਾ ਹੁਣ ਜੇ ਇਹੋ ਜਿਹਾ ਕੁਝ ਹੋ ਰਿਹਾ ਇਹਨੂੰ ਸਿੰਪਲੀ ਕਿੰਗਰਾ ਸਾਹਿਬ ਇੱਕ ਨਵੀਂ ਟਰਮ ਕੱਢ ਲਈ ਆ ਡੀ ਜਨਰੇਸ਼ਨ ਆ ਭਈ ਪਾਰਟੀਆਂ ਦੀ ਬੜੀ ਜਨਰੇਸ਼ਨ ਹੋਈ ਆ ਤੁਸੀਂ ਦੱਸੋ ਤਾਂ ਕਿਹੜਾ ਲੀਡਰ ਹੈ ਇੱਥੇ ਜਿਹੜਾ ਸਾਫ਼ ਸੁਥਰਾ ਜਿਹਨੇ ਲੁੱਟ ਕੇ ਪੰਜਾਬ ਨੂੰ ਨਹੀਂ ਖਾਧਾ ਭੁੱਚਰ ਬਣ ਗਏ ਖਾ ਖਾ ਕੇ ਹੈ ਤੁਸੀਂ ਉਹਨਾਂ ਦੀ ਜਨਰੇਸ਼ਨ ਗਿਣਦੇ ਆ ਸਾਰੇ ਪੰਜਾਬ ਨੂੰ ਤਬਾਹ ਕਰਨ ਵਾਲੇ ਲੋਕਾਂ ਨੂੰ ਤੁਸੀਂ ਜਨਰੇਸ਼ਨ ਗਿਣਦੇ ਆ ਤੇ ਬਾਕੀ ਦੀਆਂ ਦੀ ਡੀ ਜਨਰੇਸ਼ਨ ਹੋ ਗਈ ਹੈ ਇਸ ਤਰ੍ਹਾਂ ਨਾ ਕਰੋ ਜੇ ਪੰਜਾਬ ਤਬਾਹ ਹੋਇਆ ਜੋ ਵੀ ਹੋਇਆ ਉਹਦੀ ਜ਼ਿੰਮੇਵਾਰ ਤੁਹਾਡੀਆਂ ਰਾਜਨੀਤਿਕ ਪਾਰਟੀਆਂ ਵਿੱਚੇ ਕਾਂਗਰਸ ਹੈਗੀ ਆ ਮੈਂ ਦੂਜਿਆਂ ਨੂੰ ਵੀ ਕਹਿੰਦਾ ਅਮਿਤ ਅਰੋੜਾ ਦੀ ਵੀ ਪਾਰਟੀ ਹੈਗੀ ਆ ਤੇ ਅਕਾਲੀ ਦਲ ਦੀ ਵੀ ਹੈਗੀ ਆ ਹੁਣ ਇਹ ਪਾਣੀ ਪੀ ਕੇ ਪੀਪੀ ਹਰਸਿਮਰਤ ਨੂੰ ਕੋਸਣ ਲੱਗੇ ਆ ਦੀਵਾਨ ਅਮਿਤ ਅਰੋੜਾ ਜੀ ਭਈ ਇੰਨੇ ਚਿਰ 25 ਸਾਲ ਦੇ ਜਿਹੜੀਆਂ ਪਿਆਰ ਪਿੰਗਾਂ ਝੂਟੀਆਂ ਬੜੀ ਖੇਤੀ ਉਦੋਂ ਤੇ 9 ਮਾਸ ਦਾ ਰਿਸ਼ਤਾ ਸੀਗਾ ਹੁਣ ਇੱਕ ਗੱਲ ਸੁਣ ਤੋਂ ਹੀ ਤੁਹਾਨੂੰ ਇੰਨੀ ਤਕਲੀਫ ਹੋ ਰਹੀ ਆ ਹਮ ਬੀਬਾ ਹਰਸਿਮਰਤ ਕੌਰ ਬਾਦਲ ਦੀ ਇਸ ਲਈ ਤੁਸੀਂ ਕੋਈ ਨਾ ਕੋਈ ਕੰਕਰੀਟ ਸਟੈਪ ਲਓ ਕਿਸਾਨ ਜਿਹੜੇ ਆ ਜੋ ਥੱਲੇ ਅਨਰੈਸਟ ਵੱਧ ਰਹੀ ਹੈ ਬਿਲਕੁਲ ਮੈਂ ਤੁਹਾਨੂੰ ਹੁਣੇ ਦੱਸ ਰਿਹਾ ਜੇ ਫੇਰ ਇੱਕ ਵਾਰੀ ਥੱਲੇ ਲੋਕਾਂ ਦੇ ਵਿੱਚ ਗੁੱਸਾ ਵੱਧ ਰਿਹਾ ਆ ਔਰ ਉਹ ਗੁੱਸਾ ਚਾਰੇ ਤਰਫ ਫੈਲ ਰਿਹਾ ਠੀਕ ਠੀਕ ਹੈ ਤੁਸੀਂ ਇਸ ਨੂੰ ਸਾਂਭੋ ਔਰ ਕੋਈ ਨਾ ਕੋਈ ਪ੍ਰਪੋਜ਼ਲ ਕੰਕਰੀਟ ਲੈ ਕੇ ਆਓ ਠੀਕ ਹੈ ਅਰਦੀਸ ਕਿੰਗਰਾ ਇੱਕ ਮਿੰਟ ਪਲੀਜ਼ ਦਵਾਨ ਤਰੋੜਾ ਜੀ ਪਲੀਜ਼ ਸਰ ਮੈਂ ਆਉਂਗਾ ਆਉਂਗਾ ਸਰ ਆਉਂਗਾ ਇਦਾਂ ਨਾ ਕਰਿਆ ਕਰੋ ਸਰ ਇਦਾਂ ਨਾ ਕਰਿਆ ਕਰੋ ਅਰਦੀਸ ਕਿੰਗਰਾ ਸਰ ਬੀਜੇਪੀ ਤੁਹਾਡੇ ਤੇ ਕੀ ਇਲਜ਼ਾਮ ਲਾਉਂਦੀ ਹੈ ਮੈਨੂੰ ਨਹੀਂ ਪਤਾ ਆਮ ਆਦਮੀ ਪਾਰਟੀ ਕੀ ਇਲਜ਼ਾਮ ਲਾਉਂਦੀ ਮੈਨੂੰ ਨਹੀਂ ਪਤਾ ਅਕਾਲੀ ਦਲ ਕੀ ਲਾਉਂਦਾ ਇਲਜ਼ਾਮ ਮੈਨੂੰ ਨਹੀਂ ਪਤਾ ਸਰ ਸਰ ਸਵਾਲ ਇਹ ਹੈਗਾ ਕਿ ਜਿਹੜਾ ਇਹ ਅਨਰੈਸਟ ਵੱਧ ਰਿਹਾ ਜੋ ਬੀਜੇਪੀ ਦੇ ਐਮਐਲਏ ਨਾਲ ਜੋ ਕੁਝ ਹੋਇਆ ਲੋਕਾਂ ਵਿੱਚ ਇਹ ਚਰਚਾ ਸਰ ਮੈਂ ਲੋਕਾਂ ਦੀ ਗੱਲ ਕਰਦਾ ਹਰਜੀਤ ਸਿੰਘ ਗਰਾ ਉਹ ਕਹਿੰਦੇ ਕਾਂਗਰਸ ਅੰਦਰ ਖਾਤੇ ਖੁਸ਼ੀ ਮਹਿਸੂਸ ਕਰ ਰਹੀ ਹੈ ਇਸ ਗੱਲ ਦੀ ਇਸ ਗੱਲ ਵਿੱਚ ਕੋਈ ਸੱਚ ਹੈਗਾ ਹਰਦੀਪ ਸਿੰਘ ਗਿੰਗਰਾ ਦੇਖੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ ਜਿਹੜਾ ਵੀ ਪਬਲਿਕ ਰਿਪਰੈਜ਼ੈਂਟੇਟਿਵ ਇਸ ਇਨਸੀਡੈਂਟ ਦੇ ਉੱਤੇ ਖੁਸ਼ੀ ਪ੍ਰਗਟ ਕਰਦਾ ਹੈ ਉਹ ਪਬਲਿਕ ਰਿਪਰੈਜ਼ੈਂਟੇਟਿਵ ਬਣਨ ਦਾ ਹੱਕਦਾਰ ਹੀ ਨਹੀਂ ਹੈਗਾ ਉਹ ਪਬਲਿਕ ਰਿਪਰੈਜ਼ੈਂਟੇਟਿਵ ਦੇ ਨਾਮ ਦੇ ਉੱਤੇ ਇੱਕ ਧੱਬਾ ਹੈ ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਅਕਾਲੀ ਹੈ ਚਾਹੇ ਉਹ ਬੀਜੇਪੀ ਦਾ ਹੈ ਚਾਹੇ ਉਹ ਆਮ ਆਦਮੀ ਪਾਰਟੀ ਦਾ ਹੈ ਜਿਹੜਾ ਵੀ ਇਸ ਇਨਸੀਡੈਂਟ ਦੇ ਉੱਤੇ ਸਰਾਹਣਾ ਕਰਦਾ ਹੈ ਪਬਲਿਕਲੀ ਜਾਂ ਪ੍ਰਾਈਵੇਟਲੀ ਮੈਨੂੰ ਲੱਗਦਾ ਉਸ ਬੰਦੇ ਨੂੰ ਨਾ ਤਾਂ ਪਬਲਿਕ ਲਾਈਫ ਦਾ ਕੋਈ ਇਲਮ ਹੈਗਾ ਤੇ ਨਾ ਉਹਨੂੰ ਸੋਸਾਇਟੀ ਦੀ ਡੀਜਨਰੇਸ਼ਨ ਦਾ ਕੋਈ ਇਲਮ ਹੈਗਾ ਹੁਣ ਪ੍ਰੋਫੈਸਰ ਸਾਹਿਬ ਦੀ ਗੱਲ ਦਾ ਮੈਨੂੰ ਜਵਾਬ ਦੇਣ ਦੋ ਕਿ ਵੀ ਆਰਾਮ ਦੇ ਨਾਲ ਪ੍ਰੋਫੈਸਰ ਸਾਹਿਬ ਬਹੁਤ ਸਿਆਣੇ ਸੁਲਝੇ ਹੋਏ ਤੇ ਮੇਰੇ ਗੁਰੂ ਸਮਾਨ ਹੈ ਲੇਕਿਨ ਮੈਂ ਇਹਨਾਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੇ ਤੁਹਾਡੇ ਕਮੀਨੇ ਤੇ ਘਟੀਆ ਐਮਐਲਏ ਚੁਣੇ ਆ ਲੋਕਾਂ ਨੇ ਚੁਣ ਕੇ ਭੇਜੇ ਆ ਇਹ ਸੋਸਾਇਟੀ ਦੀ ਡੀਜਨਰੇਸ਼ਨ ਦੱਸਦੀ ਹੈ ਕਿ ਮਾੜੇ ਐਮਐਲਏ ਹੈ ਤੁਹਾਡੇ ਜੇ ਐਮਐਲਏ ਮਾੜੇ ਹੈ ਤਾਂ ਸੋਸਾਇਟੀ ਡੀਜਨਰੇਟਡ ਹੈ ਤੁਸੀਂ ਕਹਿ ਰਹੇ ਹੋ ਸੋਸਾਇਟੀ ਦੀ ਡੀ ਜਨਰੇਸ਼ਨ ਕਰਕੇ ਸਭ ਕੁਝ ਹੋ ਰਿਹਾ ਹੈ ਕਿ ਪੋਲੀਟੀਕਲ ਕਲਾਸ ਦੀ ਡੀ ਜਨਰੇਸ਼ਨ ਨਹੀਂ ਹੋਈ ਹਰਜੀਤ ਸਿੰਘ ਕਿੰਗਰਾ ਪੋਲੀਟੀਕਲ ਕਲਾਸ ਸੋਸਾਇਟੀ ਦਾ ਰਿਪਰੈਜ਼ੈਂਟੇਟਿਵ ਹੈ ਪੁਲਿਸ ਸੋਸਾਇਟੀ ਦੀ ਰਿਪਰੈਜ਼ੈਂਟੇਟਿਵ ਹੈ ਸਰਕਾਰੀ ਮੁਲਾਜ਼ਮ ਸੋਸਾਇਟੀ ਦਾ ਰਿਪਰੈਜ਼ੈਂਟੇਟਿਵ ਹੈ ਜਦੋਂ ਸੋਸਾਇਟੀ ਦੀ ਡੀ ਜਨਰੇਸ਼ਨ ਹੋ ਜਾਂਦੀ ਹੈ ਸਾਰੇ ਇੰਸਟੀਟਿਊਸ਼ਨ ਡੀ ਜਨਰੇਟ ਕਰਦੇ ਚਲੋ ਠੀਕ ਹੈ ਸਰ ਠੀਕ ਹੈ ਸਿਆਸਤ ਯਾਨੀ ਕਿ ਸਿਆਸਤ ਦੇ ਕਿਸੇ ਨੇ ਹਿਊਮਨ ਰਿਸੋਰਸ ਦੇ ਵਿੱਚ ਇਨਵੈਸਟ ਨਹੀਂ ਕੀਤਾ ਨੋਬਡੀ ਹੈਜ਼ ਇਨਵੈਸਟਡ ਚਲੋ ਠੀਕ ਹੈ ਸਰ ਹਰਦੀਪ ਸਿੰਘ ਗਿੰਗਰਾ ਤੁਹਾਡਾ ਆਰਗੂਮੈਂਟ ਬਹੁਤ ਖੂਬਸੂਰਤ ਹੈ ਸਰ ਤੁਹਾਡਾ ਆਰਗੂਮੈਂਟ ਬਹੁਤ ਖੂਬਸੂਰਤ ਹੈ ਫਿਰ ਕੀ ਹੋ ਗਿਆ ਜੀ ਵੱਜ ਗਿਆ ਤਾਂ ਚਲੋ ਠੀਕ ਠੀਕ ਇਹ ਸਾਰਾ ਜਿਹੜਾ ਦੋਸ਼ ਹੈ ਸਾਰਾ ਦੋਸ਼ ਹੈ ਸਮਾਜ ਦਾ ਸਰ ਕਿਸੇ ਪ੍ਰਸ਼ਾਸਨ ਦਾ ਕਿਸੇ ਸਰਕਾਰ ਦਾ ਨਹੀਂ ਹੈਗਾ ਚਲੋ ਠੀਕ ਹੈ ਸਰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਰ ਠੀਕ ਹੈ ਸਰ ਕਿੰਗਰਾ ਸਾਹਿਬ ਠੀਕ ਹੈ ਸਰ ਇੱਕ ਛੋਟਾ ਬ੍ਰੇਕ ਲੈ ਲੈਣ ਤੋਂ ਮੈਨੂੰ ਬ੍ਰੇਕ ਤੋਂ ਵਾਪਸ ਆਵਾਂਗੇ
समाज की रीजनरेशन हो रही है, इशू कितों तक आके पहुँच गया, असी इस मुद्दे तो सबक की लेना, उस सबक दे लई असी बैठे सी इत्थे, वो भाईचारक सांझ नूं असी टुटन नहीं देना गा, उस तंद नूं असी मजबूत रखना जिहड़ी साडी जरखेज़ धरती ते साडी भाईचारक सांझ की गल करती है हमेशा, उस सांझ नूं असी बचा के रखना। तुहानूं वंडिया जाऊगा बरादरियां विच, तुहानूं वोटां लई वंडिया जाऊगा, तुहानूं इह कहा जाऊगा समाज बहुत माड़ा, इह सब चीज़ां तुहानूं सावधान करन वालियां। जे तुसीं अज सावधानी ना वरतरी ਤਾਂ ਪੰਜਾਬ ਦੇ ਵਿੱਚ ਵੀ ਉਹੋ ਜੀ ਸਿਆਸਤ ਇੱਥੇ ਘਰ ਕਰਨ ਲੱਗੂਗੀ ਜਿਹੜੀ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਇਹ ਸਿਆਸਤ ਨਫ਼ਰਤ ਵਾਲੀ ਸਿਆਸਤ ਹੈ ਜਿਹੜੀ ਉਹ ਪਾਈ ਜਾ ਰਹੀ ਹੈ। ਮੈਂ ਤੁਹਾਨੂੰ ਅਲਰਟ ਕਰ ਰਿਹਾ ਇੱਥੇ ਬੈਠਾ ਹੋਇਆ, ਤੁਸੀਂ ਆਪ ਬੜੇ ਸਿਆਣੇ ਹੋ, ਬੜੇ ਸਾਵਧਾਨੀ ਵਰਤਣ ਵਾਲੇ ਹੋ, ਪਰ ਸਾਡਾ ਫਰਜ਼ ਬਣਦਾ ਕਿ ਮੰਚ ਤੁਹਾਨੂੰ ਦੱਸੇ ਕਿ ਤੁਹਾਡੀ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਚੰਦ ਲੋਕਾਂ ਦੀ ਵਜ੍ਹਾ ਕਰਕੇ ਤੁਹਾਡੀ ਸਾਂਝ ਟੁੱਟਦੀ ਹੈ, ਫਿਰ ਤੁਹਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਗਾ, ਅਤੇ ਜੇ ਅਸੀਂ ਨਾ ਅੱਜ ਇੱਥੇ ਤੁਹਾਨੂੰ ਦੱਸਦੇ ਹਾਂ ਤਾਂ ਸਾਡੇ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ ਆ। ਵਾਪਸ ਆ ਰਹੇ ਸਵਾਲ ਇੱਕੋ ਕਰ ਰਹੇ ਹਾਂ, ਵਿਧਾਇਕ ਦੇ ਕੱਪੜੇ ਲਾਉਣ ਦੀ ਕਰਤੂਤ ਨੇ ਕਿਹੜੀ ਸਾਜਿਸ਼ ਨੂੰ ਬੇਪਰਦਾ ਕੀਤਾ? ਪ੍ਰੋਫੈਸਰ ਮਨਜੀਤ ਸਿੰਘ ਸਰ, ਛੋਟਾ ਜਿਹਾ ਮੈਨੂੰ ਜਵਾਬ ਦੇ ਦਿਓ ਕਿਰਪਾ ਕਰਕੇ। ਸਰ ਸਮਾਜ ਖਰਾਬ ਹੈ, ਇਸੇ ਖਰਾਬ ਸਮਾਜ ਵਿੱਚੋਂ ਸਿਆਸਤ ਨਿਕਲੀ ਹੈ ਅਤੇ ਸਰ ਹੁਣ ਕੋਈ ਸੁਧਾਰ ਨਹੀਂ ਸਕਦਾ ਇਸ ਨੂੰ, ਗੱਲ ਖਤਮ। ਪ੍ਰੋਫੈਸਰ ਮਨਜੀਤ ਸਿੰਘ, ਇਹਦੇ ਉਲਟ ਹੈ, ਇਹਦੇ ਬਿਲਕੁਲ ਉਲਟ ਹੈ। ਇਹਨਾਂ ਕਰਪਟ ਲੋਕਾਂ ਨੇ, ਕਰਪਟ ਪੋਲੀਟੀਸ਼ੀਅਨਾਂ ਨੇ, ਸਵਾਰਥੀ ਅਤੇ ਜਿਹਨਾਂ ਨੇ ਆਪਣੇ ਮਹਿਲ ਉਸਾਰ ਲਏ, ਆਪਣੀਆਂ ਆਉਣ ਵਾਲੀਆਂ ਸੱਤਾਂ ਪੀੜ੍ਹੀਆਂ ਲਈ ਧਨ ਦੌਲਤ ਇਕੱਠਾ ਕਰ ਲਈ, ਲੁੱਟ ਕੇ ਪੰਜਾਬ ਨੂੰ ਤਬਾਹ ਕੀਤਾ ਇਹਨਾਂ ਨੇ। ਫਿਰ ਕਹਿੰਦੇ ਡੀਜਨਰੇਟਡ ਆ, ਸਾਨੂੰ ਦੱਸਣ ਤਾਂ ਇਹ ਜਿਹੜੀਆਂ ਫੈਕਟਰੀਆਂ ਫੜੀਆਂ ਸੀ 120 ਬੰਦੇ ਇਹੀ ਕਾਂਗਰਸ ਦੇ ਰੂਲ ਦੇ ਵਿੱਚ 120 ਬੰਦੇ ਸ਼ਰਾਬ ਪੀ ਕੇ ਮਰ ਗਏ, ਇਹ ਕੀ ਇਹਨਾਂ ਕਾਂਗਰਸ ਨੂੰ ਪਤਾ ਨਹੀਂ ਸੀ ਕਿਹਨੂੰ ਸਜ਼ਾਵਾਂ ਦਿੱਤੀਆਂ? ਨਸ਼ੇ ਜਿਹੜੇ ਆ ਉਹ ਉਸੇ ਤਰੀਕੇ ਨਾਲ ਫੈਲੇ ਹੋਏ, ਕਿਹਨੂੰ ਘਟਾਇਆ, ਕਿਹੜਾ ਨਸ਼ਾ ਘਟਾਇਆ? ਐਵੇਂ ਨਾ ਕਰੋ ਤੁਸੀਂ, ਤੁਸੀਂ ਸਕਾਲਰਸ਼ਿਪ ਖਾ ਗਏ, ਤੁਹਾਡੇ ਆਪਣੇ ਬਿਊਰੋਕਰੈਟ ਕਹਿੰਦੇ ਆ, ਇਹ ਲੋਕਾਂ ਦੀ ਡੀਜਨਰੇਸ਼ਨ ਆ ਕਿ ਤੁਹਾਡੇ ਮਿਨਿਸਟਰਾਂ ਦੀ ਡੀਜਨਰੇਸ਼ਨ? ਠੀਕ ਹੈ ਸਰ, ਠੀਕ ਇਸ ਤਰ੍ਹਾਂ ਨਾ ਕਰੋ। ਮੇਰਾ ਇੰਨਾ ਹੀ ਕਹਿਣਾ ਆ ਕਿ ਜੇ ਘਰ 'ਚ ਕੋਈ ਵਿਗਾੜ ਹੈ ਤਾਂ ਉਹਦੀ ਹੈੱਡ ਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਜੇ ਸਮਾਜ ਇਸ ਤਰੀਕੇ ਦਾ ਅਫਰਾ ਤਫਰੀ ਵਾਲਾ ਬਣਿਆ ਤੇ ਤੁਹਾਡੇ ਕੋਲ ਨਹੀਂ ਸਾਂਭਿਆ ਗਿਆ ਤੇ ਰਿਜ਼ਾਈਨ ਕਰੋ। ਠੀਕ ਹੈ ਸਰ, ਠੀਕ ਹੈ, ਠੀਕ ਹੈ। ਪ੍ਰੋਫੈਸਰ ਜੀ, ਵਾਪਸ ਇੱਕ ਮਿੰਟ ਕੇਪੀ ਜੀ, ਇਹ ਬਾਰ-ਬਾਰ ਕਹਿੰਦੇ ਲੋਕ ਚੁਣਦੇ ਆ, ਲੋਕਾਂ ਨੂੰ ਚੁਆਇਸ ਹੈਗੀ ਆ, ਤੁਸੀਂ ਖੜੇ ਹੋ ਸਕਦੇ ਆ, ਤੁਸੀਂ ਵੀ ਤਾਂ ਕੋਸ਼ਿਸ਼ ਕੀਤੀ ਸੀ, ਕਿਸੇ ਨੇ ਖੜਾ ਕੀਤਾ ਤੁਹਾਨੂੰ, ਕੋਈ ਨਹੀਂ ਖੜੇ ਹੋਣ ਦਿੰਦਾ ਸ਼੍ਰੀ ਬੰਦਿਆਂ ਦੇ ਵਿੱਚ। ਚਲੋ ਆਪਾਂ ਆਪਾਂ ਨਿੱਜੀ ਨਾ ਕਿਸੇ ਕੋਲ ਪੈਸਾ ਆਇਆ, ਠੀਕ ਠੀਕ, ਆਪਾਂ ਨਿੱਜੀ ਪਾਸੇ ਨਾ ਜਾਈਏ। ਮੈਂ ਆ ਰਿਹਾ ਦਵਾਨਪੁਰ ਰੋਡ ਜੀ, ਇੱਕ ਮਿੰਟ। ਨੀਰਗਰ ਸਾਹਿਬ ਇਉਂ ਲੱਗਦਾ ਪਿਆ ਕਿ ਕਪਤਾਨ ਨੂੰ ਜ਼ਿੰਮੇਵਾਰੀ ਤੋਂ ਮੁਕਤ ਕੀਤਾ ਜਾ ਰਿਹਾ, ਸਮਾਜ ਦੇ ਉੱਤੇ ਜ਼ਿੰਮੇਵਾਰੀ ਛੱਡੀ ਜਾ ਰਹੀ ਹੈ। ਨੀਰਗਰ, ਆਮ ਆਦਮੀ ਪਾਰਟੀ ਨੂੰ ਕੀ ਲੱਗਦਾ? ਦੇਖੋ, ਇਹ ਤਾਂ ਨਾ ਆਪਦੀ ਜ਼ਿੰਮੇਵਾਰੀ ਤੋਂ ਭੱਜਣ ਦੀ ਯਾਨੀ ਕਿ ਇੱਕ ਤਰ੍ਹਾਂ ਦਾ ਅਹਿਸਾਸ ਦਿਲਾਉਂਦਾ ਹੈਗਾ ਕਿ ਸਰਕਾਰਾਂ ਦਾ ਫਰਜ਼ ਹੁੰਦਾ ਕਿ ਲਾ ਐਂਡ ਆਰਡਰ ਨੂੰ ਜਿਹੜਾ ਉਹ ਕਾਇਮ ਰੱਖਣਾ। ਪਰ ਅਸੀਂ ਕੱਲ੍ਹ ਵੀ ਇੱਕ ਆਪਣਾ ਆਫੀਸ਼ੀਅਲ ਜਿਹੜਾ ਬਿਆਨ ਜਾਰੀ ਕੀਤਾ ਸੀ ਇਸ ਅੰਦੋਲਨ ਨੂੰ ਲੈ ਕੇ, ਇਸ ਹਿੰਸਾ ਨੂੰ ਲੈ ਕੇ। ਅਸੀਂ ਬਿਲਕੁਲ ਕਿਹਾ ਸੀ ਕਿ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਇਸ ਅੰਦੋਲਨ ਦੀ ਖਾਸੀਅਤ, ਇਸ ਅੰਦੋਲਨ ਦੀ ਸਫਲਤਾ ਇਸ ਦਾ ਸ਼ਾਂਤਮਈ ਹੋਣਾ ਹੀ ਹੈ। ਔਰ ਸਾਰਿਆਂ ਨੂੰ ਅਪੀਲ ਵੀ ਕੀਤੀ ਸੀ ਕਿ ਇਹੋ ਜਿਹੇ ਅਲਤਰਾ ਤੋਂ ਸੁਚੇਤ ਰਹੋ। ਪਰ ਇੱਕ ਚੀਜ਼ ਹੋਰ ਹੈਗੀ ਕਿ ਲੋਕਤੰਤਰ ਦੇ ਵਿੱਚ ਸੱਤਾ ਪੱਖ ਦਾ ਤੇ ਵਿਪਕਸ਼ ਦਾ ਆਪਣਾ ਆਪਣਾ ਮਹੱਤਵ ਹੈਗਾ, ਪਰ ਬੀਜੇਪੀ ਦਾ ਦੁਖਾਂਤ ਇਹ ਹੈਗਾ ਕਿ ਇਹਨਾਂ ਨੂੰ ਜਿਹੜਾ ਵਿਪਕਸ਼ ਹੈਗਾ ਉਹ ਪਾਉਂਦਾ ਨਹੀਂ ਹੈਗਾ। ਇਹਦੀ ਤਾਜ਼ਾ ਉਦਾਹਰਨ ਮੈਂ ਤੁਹਾਨੂੰ ਦੇ ਸਕਦਾ ਹੈਗਾ, ਇੱਕ ਚੁਣੀ ਹੋਈ ਸਰਕਾਰ, ਆਪਣੀ ਤੇ ਇਹ ਲੋਕਤੰਤਰ ਦੀ ਦੁਹਾਈ ਦਿੰਦੇ ਹੈਗੇ ਆ, ਇੱਕ ਚੁਣੀ ਹੋਈ ਸਰਕਾਰ ਦੀਆਂ ਸ਼ਕਤੀਆਂ ਕਿਸ ਤਰੀਕੇ ਨਾਲ ਹਰਦੀਪ ਸਿੰਘ ਗਿੰਗਰਾ, ਬੜਾ ਸਿੱਧਾ ਸਵਾਲ ਹੈ ਸਰ, ਉਹਦਾ ਜਵਾਬ ਦੇ ਦਿਓ ਕਿਰਪਾ ਕਰਕੇ। ਸਰ, ਤੁਸੀਂ ਬੀਜੇਪੀ ਨੂੰ ਕੀ ਇੰਸ਼ੋਰ ਕਰ ਸਕਦੇ ਹੋ ਕਿ ਅਸਲੀ ਮੁਲਜ਼ਮ ਹੈ ਜਿਹੜੇ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤੇ ਜਾਣਗੇ, ਅਸਲੀ ਮੁਲਜ਼ਮਾਂ 'ਤੇ ਕਾਰਵਾਈ ਕੀਤੀ ਜਾਊਗੀ, ਜਿਸ ਤਰੀਕੇ ਨਾਲ ਉੱਥੇ ਕਿਸਾਨ ਜਥੇਬੰਦੀਆਂ ਇਹ ਗੱਲ ਕਹਿ ਰਹੀਆਂ ਕਿ ਤੁਸੀਂ ਬੇਕਸੂਰਾਂ 'ਤੇ ਕਾਰਵਾਈ ਕਰ ਰਹੇ ਹੋ, ਸਰ ਉਹਨਾਂ ਨੂੰ ਵੀ ਜਵਾਬ ਦਿਓ। ਕਿੰਗਰਾ ਸਾਹਿਬ, ਮੈਂ ਆਪਣੀ ਸਰਕਾਰ ਨੂੰ ਵੀ ਇੱਕ ਚਿੱਠੀ ਲਿਖਾਂਗਾ ਕਿ ਇਹਦੀ ਇਨਵੈਸਟੀਗੇਸ਼ਨ ਕਰੋ, ਇਹ ਕਿਹੜੇ ਸ਼ਰਾਰਤੀ ਅਨਸਰ ਸੀ, ਕਿਤੇ ਬੀਜੇਪੀ ਦੀ ਸਾਜ਼ਿਸ਼ ਤਾਂ ਨਹੀਂ ਸੀ ਕਿ ਅਰੋੜਾ ਬਰਾਦਰੀ ਦੇ ਇੱਕ MLA ਦੇ ਕੱਪੜੇ ਪਾੜੇ ਜਾਣ ਤਾਂ ਕਿ ਅਰੋੜਾ ਬਰਾਦਰੀ 20% ਬੀਜੇਪੀ ਦੇ ਨਾਲ ਜੁੜ ਜਾਏ। ਇਹ ਸਾਜ਼ਿਸ਼ ਨੰਗੀ ਕਰਨ ਦੀ ਬਹੁਤ ਜ਼ਰੂਰਤ ਹੈ, ਚਾਹੇ ਉਹ ਸਾਜ਼ਿਸ਼ ਕਿਸੇ ਨੇ ਵੀ ਕੀਤੀ ਹੈ, ਇਹ ਸਾਜ਼ਿਸ਼ ਨੰਗੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਕੋਈ ਇਹਦੇ ਤੇ ਕਮਿਸ਼ਨ ਬਿਠਾ ਕੇ ਨੰਗਾ ਕਰਨਾ ਚਾਹੀਦਾ ਹੈ ਇਸ ਸਾਜ਼ਿਸ਼ ਨੂੰ। ਠੀਕ ਹੈ, ਵੀਡੀਓ ਹੈਗੀ ਹੈ, ਸਭ ਕੁਝ ਹੈਗਾ। ਦਵਾਨਪੁਰਾ ਜੀ ਸਰ, ਤੁਸੀਂ ਡਿਮਾਂਡ ਕਰਦੇ ਹੋ ਕਿ ਕਮਿਸ਼ਨ ਬਿਠਾ ਕੇ ਕਾਰਵਾਈ ਹੋਣੀ ਚਾਹੀਦੀ ਹੈ, ਸਾਜ਼ਿਸ਼ ਦਾ ਪਤਾ ਲੱਗ ਜਾਏ ਤੁਹਾਡੀ ਹੈ ਕਿ ਇਹਨਾਂ ਦੀ ਹੈ ਜਾਂ ਕਿਸੇ ਹੋਰ ਦੀ ਹੈ? ਇਹ ਕਿ ਉੱਥੋਂ ਦੇ SSP ਦਾ ਬਿਆਨ ਹੈ ਕਿ ਸਾਡੇ ਕੋਲ CCTV ਫੁਟੇਜ ਹੈ, ਸਾਡੇ ਕੋਲ ਵੀਡੀਓ ਕਲਿੱਪਸ ਹੈਗੇ ਆ ਜਿਹਦੇ ਵਿੱਚ ਸਾਫ਼ ਪਤਾ ਲੱਗਦਾ। ਅੱਜ ਦੀ ਦਵਾਨਪੁਰਾ ਜੀ ਸਰ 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 ਸਵਾਲ ਸੁਣ ਲਓ ਦਵਾਨਪੁਰਾ ਜੀ, ਇੱਦਾਂ ਨਾ ਕਰੋ ਪਲੀਜ਼।
ਜਾਂ ਤੁਹਾਡਾ ਜੀ ਸਵਾਲ ਇਹ ਹੈ, ਕਾਂਗਰਸ ਦੇ ਬੁਲਾਰੇ ਨੇ ਇਹ ਸਵਾਲ ਕੀਤਾ ਕਿ ਕੋਈ ਕਮਿਸ਼ਨ ਬਿਠਾ ਕੇ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗ ਜਾਏ ਸਾਜ਼ਿਸ਼ ਕਿੰਦੀ ਹੈ, ਤੁਸੀਂ ਸਰ ਉਹਦਾ ਜਵਾਬ ਕਿਉਂ ਨਹੀਂ ਦੇ ਰਹੇਗੇ? ਪੁਲਿਸ ਆਪ ਕਹਿ ਰਹੀ ਐਸ ਐਸ ਪੀ ਆਪ ਸਰ ਮੈਂ ਸਵਾਲ ਹੋਰ ਕਰ ਰਿਹਾ ਸਰ, ਐਸ ਐਸ ਪੀ ਦੀ ਮੰਨੋ ਨਾ ਫਿਰ ਸਰ, ਤੁਸੀਂ ਕਹਿ ਰਹੇ ਹੋ ਐਸ ਐਸ ਪੀ ਕਾਰਵਾਈ ਨਹੀਂ ਕਰਦੇ, ਤੁਸੀਂ ਕਹਿ ਰਹੇ ਹੋ, ਪੁਲਿਸ ਇੱਥੇ ਕਾਰਵਾਈ ਨਹੀਂ ਕਰਦੀ, ਇੱਕ ਮਿੰਟ ਪਲੀਜ਼ ਹਰਦੀਪ ਸਿੰਘ ਕਿੰਗਰਾ, ਇੱਕ ਮਿੰਟ ਪਲੀਜ਼ ਹਰਦੀਪ ਸਿੰਘ ਕਿੰਗਰਾ ਬੋਲੋ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਬੀਜੇਪੀ ਇਨਕੁਆਇਰੀ ਹੋਣੀ ਚਾਹੀਦੀ ਹੈ, ਬੀਜੇਪੀ ਡਿਮਾਂਡ ਕਰਦੀ ਹੈ ਨਹੀਂ, ਵਾਡਰਾ ਕਿਹੜਾ ਚੁਣਿਆ ਹੋਇਆ ਲੀਡਰ ਸੀ? ਦੀਵਾਨ ਤਰੋੜਾ ਜੀ ਸਰ, ਤੁਸੀਂ ਆਪਣੇ ਐਮਐਲਏ ਦੇ ਸੰਦਰਭ ਵਿੱਚ ਕੋਈ ਗੱਲ ਕਰਨਾ ਚਾਹੁੰਦੇ ਹੋ ਜਾਂ ਨਹੀਂ? ਨਹੀਂ, ਮੈਂ ਤਾਂ ਕਰਨਾ ਚਾਹੁੰਦਾ ਸਰ, ਮੈਂ ਫੋਕਸ ਕਰ ਰਿਹਾ ਸਰ, ਉੱਥੇ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਇਸ ਪੂਰੀ ਘਟਨਾਕ੍ਰਮ ਦੀ, ਕਾਂਗਰਸ ਡਿਮਾਂਡ ਕਰਦੀ ਪਈ ਹੈ। ਬਿਲਕੁਲ ਬਿਲਕੁਲ, ਜਿਹੜੇ ਲੋਕ ਉਸ ਵੀਡੀਓ ਦੇ ਵਿੱਚ ਪਾਏ ਗਏ ਆ ਕੁੱਟਮਾਰ ਕਰਦੇ, ਉਹਨਾਂ ਨੂੰ ਉਹਨਾਂ ਦੀ ਫੌਰਨ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਮਿਸ਼ਨ ਬੈਠਣਾ ਚਾਹੀਦਾ ਹੈ। ਬਿਲਕੁਲ ਬੈਠਣਾ ਚਾਹੀਦਾ, ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪ੍ਰਸਮਨਜੀਤ ਸਿੰਘ ਜੁਡੀਸ਼ੀਅਲ ਇਨਕੁਆਇਰੀ ਵੀ ਮੰਨਦੇ ਪਏ ਆ, ਉਹ ਕਮਿਸ਼ਨ ਬੈਠਣਾ ਚਾਹੀਦਾ, ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਪ੍ਰਸਮਨਜੀਤ ਸਿੰਘ, ਸਰ ਇਹ ਸਾਜ਼ਿਸ਼ ਵਿੱਚੋਂ ਕਿਹੜੀ ਸਿਆਸਤ ਬਾਹਰ ਆਊਗੀ? ਪ੍ਰਸਮਨਜੀਤ ਸਿੰਘ ਕੁਛ ਇਲਮ ਹੈਗਾ, ਤੁਸੀਂ ਤਾਂ ਪੋਲੀਟੀਕਲ ਸਾਇੰਸ ਨੂੰ ਪੋਲੀਟੀਕਲ ਪੋਲਿਟਿਕਸ ਨੂੰ ਚੰਗੀ ਤਰ੍ਹਾਂ ਸਮਝਦੇ ਹੋ? ਇੱਕ ਮਿੰਟ ਦਵਾਨ ਤੁਹਾਡਾ ਜੀ, ਮੇਰਾ ਖਿਆਲ ਹੈ ਕਿ ਇਹ ਇਟਸ ਅ ਹਾਈ ਟਾਈਮ, ਹਰ ਜਿੰਨੋਂ ਵੀ ਕੋਈ ਇਹੋ ਜਿਹਾ ਹੁੰਦਾ ਤੇ ਬੀਜੇਪੀ ਫੱਟ ਦੇਣੀ ਬਿਆਨ ਦੇ ਦਿੰਦੀ ਆ ਕਿ ਦੇਖੋ ਜੀ ਕਿਸਾਨਾਂ ਨੇ ਨਹੀਂ ਕੀਤਾ, ਕਾਂਗਰਸ ਦੇ ਬੰਦਿਆਂ ਨੇ, ਗੁੰਡਿਆਂ ਨੇ ਕੀਤਾ। ਇਹ ਜਿਹੜੀ ਪੋਲਿਟਿਕਸ ਆ ਵੋਟਾਂ ਵਾਲੀ, ਇਹ ਕਿਉਂਕਿ ਆਉਣ ਵਾਲਾ 22 ਨੇੜੇ ਆ ਗਿਆ, ਉਧਰ ਨੂੰ ਜ਼ਿਆਦਾ ਜਾ ਰਹੀ ਆ, ਮੁੱਦਿਆਂ ਤੋਂ ਗੱਲ ਭਟਕ ਜਾਂਦੀ ਆ। ਮੇਰਾ ਖਿਆਲ ਹੈ ਕਿ ਇਹ ਸਾਰਿਆਂ ਦੇ ਹਿੱਤ ਵਿੱਚ ਆ ਕਿ ਕੋਈ ਇਹੋ ਜਿਹੀ ਇਨਕੁਆਇਰੀ ਹੋਵੇ, ਤਾਂ ਕਿ ਰੀਅਲ ਇਹ ਲੋਕਾਂ ਦਾ ਅਧਿਕਾਰ, ਦੀਵਾਨ ਜੀ ਲੋਕਾਂ ਦਾ ਅਧਿਕਾਰ ਵੀ ਹੈਗਾ, ਬੀਜੇਪੀ ਦਾ ਵੀ ਇੱਕ ਵਿਕਟਿਮ ਹੈਗੀ ਆ, ਉਹਨਾਂ ਦਾ ਵੀ ਹੱਕ ਬਣਦਾ ਆ, ਸਾਡੇ ਸਾਰਿਆਂ ਦਾ ਬਣਦਾ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਗਾਂ ਵਿੱਚ ਨਾ ਹੋਣ, ਬਿਲਕੁਲ ਹੋਣਾ ਚਾਹੀਦਾ ਆ। ਪਰ ਸਵਾਲ ਆ ਕਿ ਕੀ ਜੋ ਕਿੰਗਰਾ ਜੀ ਇੱਥੇ ਸੁਜੈਸਟ ਕਰ ਰਿਹਾ, ਇਹਨਾਂ ਦੀ ਪਾਰਟੀ ਇਸ ਗੱਲ ਨੂੰ ਮੰਨੂਗੀ? ਮੰਨੇਗੀ ਜੀ, ਬਿਲਕੁਲ ਮੰਨੇਗੀ, ਇਹਨਾਂ ਦੀ ਬਿਲਕੁਲ ਮੰਨੇਗੀ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਏਗੀ, ਚਿੱਠੀ ਜਾਊਗੀ ਉਹ ਕੈਪਟਨ ਸਾਹਿਬ ਮੰਨਣਗੇ। ਇਹ ਤੇ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਜਦੋਂ ਪਹਿਲਾਂ ਕਈ ਵਾਰੀ ਇਹੋ ਜਿਹਾ ਕੁਝ ਹੋਇਆ, ਇਸ ਪੱਧਰ ਤੇ ਨਹੀਂ ਹੋਇਆ, ਪਰ ਇਹੋ ਜਿਹਾ ਹੋਇਆ, ਜੇ ਹੁਣ ਇਸ ਪੱਧਰ ਤੇ ਹੋਇਆ ਤਾਂ ਹੁਣ ਤੇ ਮੇਰਾ ਖਿਆਲ ਕੋਈ ਨਾ ਕੋਈ ਨਿਕੇਲ ਪਾ ਦੇਣੀ ਚਾਹੀਦੀ। ਠੀਕ, ਚਲੋ ਬਹੁਤ ਧੰਨਵਾਦ ਪ੍ਰਸਮਨਜੀਤ ਸਿੰਘ ਤੁਹਾਡਾ, ਦਵਾਨ ਤਰੋੜਾ ਤੁਹਾਡਾ ਬਹੁਤ ਧੰਨਵਾਦ, ਹਰਜੀਤ ਸਿੰਘ ਇੰਗਰਾ ਤੁਹਾਡਾ ਬਹੁਤ ਧੰਨਵਾਦ, ਨੀਲ ਗਰਗ ਤੁਹਾਡਾ ਬਹੁਤ ਧੰਨਵਾਦ। ਭਾਜਪਾ ਵਿਧਾਇਕ ਦੀ ਕੁੱਟਮਾਰ ਪਿੱਛੇ ਕਿਹੜੀ ਸੋਚ ਹੈ, ਕਿਹੜੀ ਸਾਜ਼ਿਸ਼ ਨੂੰ ਬੇਪਰਦਾ ਕਰੇਗੀ ਘਟਨਾਕ੍ਰਮ ਸਾਰਾ, ਜੋ ਇਸ ਪੈਨਲ ਦੇ ਵਿੱਚ ਡਿਬੇਟ ਦੇ ਵਿੱਚ ਨਿਕਲ ਕੇ ਆਇਆ, ਜੁਡੀਸ਼ੀਅਲ ਇਨਕੁਆਇਰੀ ਤੱਕ ਗੱਲ ਜਾ ਪਹੁੰਚੀ ਹੈ, ਕਮਿਸ਼ਨ ਬੈਠਣਾ ਚਾਹੀਦਾ, ਕਿਹੜੀ ਸਾਜ਼ਿਸ਼ ਜਿਹੜਾ ਉਹਦਾ ਪਰਦਾਫਾਸ਼ ਹੋਣਾ ਚਾਹੀਦਾ, ਪਰ ਨਿੰਦਾ ਕਰਨੀ ਬਣਦੀ ਹੈ, ਸਾਜ਼ਿਸ਼ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਇਸ ਸਭ ਦੇ ਵਿਚਾਲੇ ਇਹ ਮੰਚ ਤੁਹਾਨੂੰ ਵਾਰ ਵਾਰ ਅਲਰਟ ਕਰ ਰਿਹਾ, ਵਾਰ ਵਾਰ ਸਾਵਧਾਨ ਕਰ ਰਿਹਾ, ਤੁਹਾਡੀ ਭਾਈਚਾਰਕ ਸਾਂਝ ਦੇ ਉੱਤੇ ਸਵਾਲ ਖੜ੍ਹੇ ਕਰਨ ਦੇ ਲਈ, ਸਿਆਸਤ ਤੁਹਾਨੂੰ ਅਸਲ ਮੁੱਦਿਆਂ ਤੋਂ ਭਟਕਾਏਗੀ, ਉਹਦਾ ਧਿਆਨ ਰੱਖਿਓ, ਜੇ ਅੱਜ ਧਿਆਨ ਨਾ ਰੱਖਿਓ ਕੱਲ੍ਹ ਨੂੰ ਸਾਨੂੰ, ਜੇ ਅੱਜ ਤੁਸੀਂ ਧਿਆਨ ਨਾ ਰੱਖਿਆ ਕੱਲ੍ਹ ਨੂੰ ਸਾਨੂੰ ਨਾ ਕਹੀਓ ਕਿ ਤੁਸੀਂ ਸਾਨੂੰ ਦੱਸਿਆ ਨਹੀਂ ਸੀ। ਸਾਡੀ ਕੋਸ਼ਿਸ਼ ਹੈ ਤੁਹਾਨੂੰ ਸਮੇਂ-ਸਮੇਂ 'ਤੇ ਅਲਰਟ ਕਰਨਾ, ਅਸਲ ਮੁੱਦਿਆਂ 'ਤੇ ਗੱਲਬਾਤ ਕਰਨੀ ਅਤੇ ਅਸਲ ਮੁੱਦਿਆਂ 'ਤੇ ਤੁਹਾਡਾ ਧਿਆਨ ਕੇਂਦਰਿਤ ਕਰਨਾ। ਬਹੁਤ ਧੰਨਵਾਦ।